ਕੇ ਅਸੀਂ ਹੁਣ ਪਰਮੇਸ਼ਵਰ ਦੁਆਰ ਪਟਿਆਲਾ ਪਹੁੰਚਣਾ ਬਸ ਵੀ ਲੰਗਰ ਪਾਣੀ ਛੱਕ ਰਹੇ ਸੀ ਅਤੇ ਉਦੋਂ ਲੰਗਰ ਪਾਣੀ ਛੱਕ ਕੇ ਤੁਰਾਂਗੇ ਆਪਾਂ ਅੱਧੇ ਵਜੇ ਛੱਕਣ ਗਏ ਹੋਏ ਲੰਗਰ ਅਤੇ ਅਸੀਂ ਟਰੈਕਟਰ ਦੇ ਕੋਲ ਖੜ੍ਹੇ ਸੀ ਕਿਉਂਕਿ ਆਪਾਂ ਟਰੈਕਟਰ ਵੀ ਸੁੰਦਾ ਨਹੀਂ ਛੱਡ ਸਕਦੇ ਨਾ ਤਾਂ ਕਰਕੇ ਡਰਾਈਵਰ ਸਾਹਿਬ ਸਾਡੇ ਕੰਬਲ ਲਈ ਬੈਠੇ ਨੇ ਟਰੈਕਟਰ ਤੇ ਆ ਜਾਓ ਇੱਥੇ ਬੋਲ ਬੋਲਣਾ ਨਹੀਂ ਹੈ ਬਈ ਹੈ ਬਹੁਤ ਲੰਬਾ ਜਾਮ ਹੁੰਦਾ ਆ ਦੇਖੋ ਆ ਬਾਈ ਆਪਾਂ ਨੂੰ ਮਿਲੇ ਨੇ ਇਹ ਕਹਿ ਰਹੇ ਨੇ ਕਿ ਘੰਟੇ ਘੰਟਾ ਹੋ ਗਿਆ ਕਹਿੰਦੇ ਜਾਮ ਲੱਗੇ ਨੂੰ ਤੇ ਇੱਧਰ ਸਾਰੇ ਹੌਲੀ ਹੌਲੀ ਨਿਗਾ ਰਹੇ ਨੇ ਸਾਰੇ ਇੱਧਰ ਮਹਿੰਦਰਾ ਖੜਿਆ ਬਾਈ ਹੋਰਾਂ ਨੇ ਤਿਆਰ ਕਰਿਆ ਹੋਇਆ ਵਾਹ ਜੀ ਵਾਹ ਆਪਾਂ ਚੱਲ ਵੀ ਦੇਖ ਲਓ ਰੱਡ ਕੈਮਰਾਮੈਨ ਇੱਧਰੋਂ ਗੱਡੀਆਂ ਆ ਰਹੀਆਂ ਹਜੇ ਬਹੁਤ ਲੰਬਾ ਜਾਮ ਹੈ ਜੀ ਬਾਈ ਹੋਰਿਆਂ ਨੂੰ ਵੀ ਘੰਟਾ ਹੋ ਗਿਆ ਖੜਿਆਂ ਨੂੰ ਡੇਢ ਕਿਲੋ ਦਾ ਅਸੀਂ ਇੱਧਰੋਂ ਆਪਣਾ ਟਰੈਕ ਖੜਾ ਡੇਢ ਕਿਲੋਮੀਟਰ ਹੋ ਗਈ ਉਰੋਂ ਦੂਰ ਤੇ ਬਾਕੀ ਵਿੱਚ ਦੀ ਇੱਧਰ ਦੀ ਨਿਗਾਹ ਰਹੇ ਨੇ ਟਰੈਕ ਪੁਲਿਸ ਵਾਲੇ ਰਾਹ ਪਤਾ ਨੀ ਕਿਹੜਾ ਕਹਿੰਦੇ ਚੰਡੀਗੜ੍ਹ ਭਜਾ ਦੇ ਸਿੱਧੇ ਹੀ ਦੇਖੋ ਤੁਸੀਂ ਟਰੈਕ ਜਾ ਰਹੇ ਨੇ ਹੌਲੀ ਹੌਲੀ ਆਪਣਾ ਵੀ ਨੰਬਰ ਆਊਗਾ ਡੇਢ ਘੰਟੇ ਬਾਈ ਕਹਿੰਦੇ 4 ਘੰਟੇ ਟਰੈਕਟਰ ਬੰਦ ਕਰਕੇ ਸੌ ਜਾਓ ਹਾਂ ਡਰਾਈਵਰ ਨੂੰ ਛੱਡ ਕੇ ਕਹਿੰਦੇ ਬੇਚਿੰਤੇ ਹੀ ਹੋ ਜਾਂਦੇ ਬਾਈ ਹੈ ਇੱਥੇ ਕੋਈ ਜਾ ਨਹੀਂ ਹੁੰਦਾ ਜਾਣਗੇ ਵੀਰੇ ਇੱਥੇ ਕਿਵੇਂ ਖੜਾ ਜਾਂਦਾ ਇਹ ਇੱਧਰਲੇ ਹੁਣ ਟਪਾ ਕੇ ਅੱਗੇ ਇਹਨਾਂ ਨੂੰ ਖੜਾ ਕੇ ਫਿਰ ਆਪਣੀ ਵਾਰੀ ਆਊਗੀ ਕਿੱਥੇ ਜਾ ਟਰੈਕਟਰ ਛੋਡਾ ਚਲੋ ਨਿਕਲੀ ਜਾਊ ਥੋੜਾ ਦਾ ਨੰਬਰ ਉਰੀ ਹੈ ਆਈ ਮੋੜ ਲਓ ਜਾਂ ਮੋੜਨ ਨਹੀਂ ਦਿੰਦੇ ਪੁਲਿਸ ਵਾਲੇ ਉਹ ਆ ਗਿਆ ਰੋਂਗ ਸਾਈਡ ਹੀ ਆ ਗਏ ਓਏ ਗੱਡੀਆਂ ਨੇ ਪਰ ਗੱਡੀਆਂ ਨੇ ਫਿਰ ਰੋਂਗ ਸਾਈਡ ਤਾਂ ਨਹੀਂ ਬਣਦਾ ਗਾਗੇ ਨੂੰ ਲਾਵਾ ਫੋਨ ਆਉ ਗਏ ਦੋ ਮੁਲਾਜ਼ਮ ਫਿਰ ਉੱਥੋਂ ਨਹੀਂ ਆਉਣ ਦਿੰਦੇ ਗੱਡੀ ਉਹ ਛੇਤੀ ਛੇਤੀ ਇਹ ਆਪਣਾ ਮੁੰਡਾ ਪੂਰਾ ਸੇਵਾ ਚੰਗਾ ਜੀ ਬਾਏ ਬਾਏ ਆ ਜੀ ਖੁੱਲ ਗਿਆ ਰਾਸਤਾ ਆ ਦੇਖੋ ਮਿੱਤਰੋ ਪਾਣੀ ਵਾਲੀ ਚਲੋ ਬਾਈ ਚਲੋ ਕਿੰਨੇ ਕਿੰਨੇ ਕਿਲੋਮੀਟਰ ਜਾਏ ਆਪਾਂ 5 ਕਿਲੋਮੀਟਰ ਜਾਏ ਆਰਾਮ 4 5 ਕਿਲੋਮੀਟਰ ਜਾਏ ਜੋਤੀ ਸਰੂਪ ਗੁਰਦੁਆਰਾ ਹਾਂ ਹਾਂ ਤੇ ਹਜੇ ਤਰਨਾਟ ਦਾ ਪਤਾ ਹੀ ਨਹੀਂ ਕਿੱਥੇ ਖੜਿਆ ਤਰਨਾਟ ਲੱਭਦੇ ਆ ਵਾਪਸ ਚੱਲਿਆ ਟਰੈਕਟਰ ਕੋਲ ਹਾਂ ਬਾਈ ਉਹਦੀ ਸਪਲੈਂਡਰ ਤਿਆਰ ਕਰੀ ਜਾਂਦੇ ਆ ਬਹੁਤ ਟਰੈਕਟਰ ਹੈ ਆ ਦੇਖੋ ਜੀ ਆ ਆ ਆ ਕੰਮ ਗਲਤ ਬੁੱਲੜਵਾ ਜੀ ਕਰਦੇ ਨੇ
ਗਾਹ ਕਿੱਥੇ ਜਾਊ ਉੱਥੇ ਜਾ ਕੇ ਖੜੂਗਾ ਕੀ ਹੋ ਜਾਊਗਾ ਭਜਾ ਕੇ ਅਸੀਂ ਵੀ ਸਮਝਾਉਂਦੇ ਹਾਂ ਗਗਨ ਨੂੰ ਜਾ ਕੇ ਹੌਲੀ ਵੀਰ ਹੌਲੀ ਕਿੱਥੇ ਜਾਊਗਾ ਕੋਈ ਫਾਇਦਾ ਨਹੀਂ ਭਜਾਏ ਚ ਮਾਂ ਕਿਤੇ ਧਰਨਾਤ ਆ ਗਿਆ ਆਓ ਨਾ ਆਊਗਾ ਤਾਂ ਹੁਣ ਉਹ ਹੈਗਾ ਆਓ ਜੀ ਵਾਹ ਜੀ ਵਾਹ ਨਾ ਟਾਇਰ ਵੀ ਪਵਾਏ ਹੋਏ ਆ ਤਿਆਰ ਤਾਂ ਅਗਲੇ ਨੇ ਕਰਾਇਆ ਮਹਿੰਦਰਾ ਆ ਗਏ ਨਾ ਆਏ ਆ ਸੀ ਬਸ ਆਪਾਂ ਪਹੁੰਚਣ ਵਾਲੇ ਜਾਮ ਲੱਗ ਗਿਆ ਮੈਨੂੰ ਲੱਗਦਾ 2 ਘੰਟੇ ਹੋ ਗਏ ਜਾਮ 'ਚ ਖੜਿਆ ਨੂੰ ਅਤੇ ਹੁਣ ਮਾੜਾ ਮੋਟਾ ਖੁੱਲਿਆ ਅਤੇ ਬਾਕੀ ਆ ਮੈਂ 2 ਘੰਟਿਆਂ ਦੇਖੀ ਜਾਂਦਾ ਬਈ ਟਰਾਲੀ ਵਾਲਿਆਂ ਨੇ ਪੂਰਾ ਫਨ ਕਰ ਰੱਖਿਆ ਟਰਾਲੀ ਦੇ ਵਿੱਚ ਪੂਰੀ ਫਾਈਟਿੰਗ ਚੱਲ ਰਹੀ ਆ ਟਰਾਲੀ ਦੇ ਵਿੱਚ ਠੰਡ ਬੜੀ ਜ਼ਿਆਦਾ ਬਈ ਪੂਰਾ ਚੱਲ ਰਿਹਾ ਡਬਲਯੂ ਡਬਲਯੂ ਟੋਪੀ ਕਰਦੇ ਆਪ ਪੂਰਾ ਕਹਾ ਮਾਰ ਕਰਦਾ ਭਾਈ 2-2 ਗਲਾਸ ਅਤੇ ਬਾਕੀ ਉਹ ਆਪਣੀ ਮਟੀਰੀਅਲ ਸਾਰੀ ਸੁੱਤੀ ਪਈ ਆ ਬਈ ਠੰਡ ਨੇ ਘੁੱਟ ਤੇ ਸਾਰੇ ਪਏ ਨੇ ਟਰਾਲੀ ਸੁੱਤੇ ਆਪਣਾ ਹਾਲ ਵੀ ਦੇਖ ਲਓ ਬਈ ਕੰਬਲ ਕੰਬਲ ਲੈ ਕੇ ਬੈਠੇ ਆ ਬਈ ਜੀ ਸਵੇਰ ਦੇ 4 ਵੱਜ ਗਏ ਰਾਤ ਦੇ 11 ਵਜੇ ਦੇ ਜਾਮ ਦੇ ਵਿੱਚ ਫਸੇ ਹੋਏ ਹਾਂ ਹੁਣ ਆ ਕੇ ਟਰਾਲੀ ਦੇ ਵਿੱਚ ਪਏ ਹਾਂ ਮਾੜੀ ਮੋਟੀ ਲਾਈਟਾਂ ਲੁਟਾਂ ਲਾ ਲਈਆਂ ਪਿੱਛੇ ਜਾਮ ਹੀ ਜਾਮ ਆ ਸਾਰੇ ਕਿਤੇ ਅਜੇ ਪਈ ਆ ਬਹੁਤ ਅੱਗੇ ਪਿਆ ਗੁਰਦੁਆਰਾ ਯੂਨੀਵਰਸਿਟੀ ਆਹ ਪਏ ਨੇ ਮੁੰਡੇ ਸਾਰੇ ਮੈਂ ਤਾਂ ਆਪ ਪਿੱਛੇ ਆ ਗਿਆ ਹੁਣ ਮੈਂ ਵੀ ਪੈਂਦਾ ਬਸ ਅਤੇ ਪੈ ਕੇ ਬਾਕੀ ਬਈ ਆਪਾਂ ਸਵੇਰੇ ਗੱਲ ਕਰਾਂਗੇ ਅਤੇ ਸਵੇਰੇ ਦੇਖਦੇ ਹਾਂ ਬਾਕੀ ਕੀ ਬਣਦਾ ਹੁਣ ਜਾਵਾਂਗੇ ਯੂਨੀਵਰਸਿਟੀ ਸਤਨਾਮ ਹੋਰਾਂ ਕੋਲ ਸਵਰਨੇ ਹੋਰਾਂ ਕੋਲ ਉੱਥੇ ਮਿਲਦੇ ਹਾਂ ਜਾ ਕੇ ਹੋ ਗਿਆ ਬਈ ਉੱਠ ਗਏ ਸੀ ਟਾਈਮ ਕਿੰਨਾ ਹੋ ਰਿਹਾ 4 ਦਾ ਕਰਦੇ ਆ ਪ੍ਰਬੰਧ ਧਰਨਾੜ ਕੋਲੇ ਖੜੇ ਨੇ ਹੁਣ ਜਾ ਕੇ ਲੰਗਰ ਪਾਣੀ ਛਕਦੇ ਆ ਬਈ ਲੰਗਰ ਪਾਣੀ ਛਕ ਕੇ ਮੂੰਹਾਂ ਤੇ ਮਾਰਦੇ ਪਾਣੀ ਫਿਰ ਕਰਦੇ ਆ ਫਿਰ ਦਿਖਾਉਂਦੇ ਤੁਹਾਨੂੰ ਮੇਲਾ ਨਿਹੰਗ ਸਿੰਘ ਜਾ ਰਹੇ ਨੇ ਬਈ ਹਜੇ ਸਾਡੇ ਬੰਦੇ ਆਏ ਨਹੀਂ ਬੰਦਿਆਂ ਨੂੰ ਆ ਜਾਣ ਦੋ ਅਤੇ ਫਿਰ ਚੱਲਦੇ ਆਪਾਂ ਫਤਿਹਗੜ੍ਹ ਸਾਹਿਬ ਤਾਂ ਕੱਲ੍ਹ ਨੂੰ ਚੱਲਾਂਗੇ ਮੱਥਾ ਟੇਕਾਂਗੇ ਅੱਜ ਜਿਹੜੇ ਹੋਰ ਗੁਰਦੁਆਰੇ ਨੂੰ ਅੱਜ ਟੇਕਾਂਗੇ ਸਤਨਾਮ ਸੱਚੇ ਪਾਤਸ਼ਾਹ ਨਗਰ ਕੀਰਤਨ ਆ ਗਿਆ ਧਰਨਾ ਦਾਲਾ ਹਾਂ Thank you.